ਇਸਰੀਨੋ ਆਪਣੇ ਤਰਨਾ ਜਨਵਾਜ ਬਖਸ਼ਨਾ ਇੰਡੀਆ ਜੁਨਾ ਜਬ ਚੋਣਾ ਪਿਛੇ ਪ੍ਰਵਾਰ ਸੁਖ ਸ਼ਾਂਤੀ ਮੇਲ ਮਿਲਾਪ ਚੜ੍ਹਦੀ ਕਲਾ ਕਰਨੀ ਖਰਾਬ ਜਲਦੀਆਂ ਦੇ ਘਾ ਜਨੇ ਦਰ ਤੇ ਪ੍ਰਵਾਨ ਹੋਏ ਧੰਨਵਾਦ ਜੇ ਜੰਤਰ ਸਭ ਦਿਸ ਕਹਿ ਕੀਆ ਸੋਏ ਸੰਤ ਸਹਾਈ ਆਪਣੇ ਸੇਵਕ ਕੇ ਆਪੇ ਰੱਖੈ ਪੂਰਨ ਭਈ ਬੜਾਈ ਜੇ ਜੰਤਰ ਸਭ ਦਿਸ ਕਹਿ ਕੀਆ ਸੋਏ ਸੰਤ ਸਹਾਈ ਆਪਣੇ ਸੇਵਕ ਕੇ ਆਪੇ ਰੱਖੈ ਪੂਰਨ ਭਈ ਬੜਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰਾ ਪੂਰੀ ਸਭ ਰਾਖੇ ਹੋਏ ਸਰਬ ਦਿਆਲ ਅਨਜਨ ਨਾਨਕ ਨਾਮ ਧਿਆਇ ਜੇ ਪ੍ਰਾਨ ਕਾ ਦਾਤਾ ਆਪਣੇ ਦਾਸ ਕਉ ਕੰਠ ਲਾਇ ਰੱਖੈ ਜਿਉ ਬਾਰਕ ਪਿਤ ਮਾਤਾ ਅਨਜਨ ਨਾਨਕ ਨਾਮ ਧਿਆਇ ਜੇ ਪ੍ਰਾਨ ਕਾ ਦਾਤਾ ਆਪਣੇ ਦਾਸ ਕਉ ਕੰਠ ਲਾਇ ਰੱਖੈ ਜਿਉ ਬਾਰਕ ਪਿਤ ਮਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ 'ਚ ਚੰਗੀ ਆਸ ਰੱਖੀ ਜਾ ਸਕਦੀ ਹੈ ਉੱਥੇ ਇੱਕ ਨੋੜਾਂ ਦੀ ਸਰਕਾਰੀ ਟੀਚਰ ਹੈ ਔਰ ਚੰਗੀ ਸੇਵਾ ਨਿਭਾ ਰਹੇ ਆ ਇਮਾਨਦਾਰੀ ਦੇ ਨਾਲ, ਸੋ ਉਹਨਾਂ ਨੇ ਵੀ ਪੜ੍ਹਾਈ ਲਿਖਾਈ ਦੇ ਵਿੱਚ ਬਾਕੀ ਪਰਿਵਾਰ ਨੂੰ ਚੰਗਾ ਯੋਗਦਾਨ ਪਾਇਆ। ਸੋ ਮੈਂ ਬਹੁਤ ਸਮਾਂ ਨਾ ਦੇਵਾਂ, ਹੁਣ ਮੈਂ ਮਾਸਟਰ ਜੋਹਰ ਸਿੰਘ ਜੀ ਨੂੰ ਬੇਨਤੀ ਕਰਾਂ ਕਿ ਉਹ ਚੰਦ ਮਿੰਟਾਂ ਵਾਸਤੇ ਆਪਣੀ ਸ਼ਰਧਾ ਦੇ ਫੁੱਲ ਮਾਤਾ ਸੁਰਿੰਦਰ ਕੌਰ ਜੀ ਨੂੰ ਭੇਟ ਕਰਨ ਵਾਸਤੇ। ਪਰਿਵਾਰ 'ਚ ਇਹ ਸੁਭਾਅ ਵਰਤਿਆ ਜਾ ਰਿਹਾ, ਮਾਤਾ ਨੇ ਬਹੁਤ ਹੀ ਪਿਆਰ ਨਾਲ ਸਿੱਖੀ ਦੀ ਸੇਵਾ ਕੀਤੀ। ਅੱਜ ਅਸੀਂ ਸਾਰੇ ਬਾਜਵਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਸੰਗੀ ਸਾਥੀ, ਨਗਰ ਵਾਲੇ, ਇਲਾਕੇ ਵਾਲੇ, ਤਾਂ ਤੁਸਾਂ ਆਹ
नशहरा पत्तल मकेरिया के इलाके बीतिया
बीबी जी का विआह लगभग 1993 53 बापू पूर्ण सिंह जी नाल पिंड भाणी सवाल विखे होया। बीबी जी अमरधारी सन, बचपन तो नाम बाणी विच प्यार रखने वाले सन, पंथक सोच वाले सन, जिन्हां ने जिथे पंथ की धर्म की बड़ी सेवा की, नाम बाणी नाल बड़ा प्रेम रखिया। उथे पंजाब पुलिस नू भी तीन अपने पुत्रां नू अपने दरू विच सिंज के पंजाब पुलिस विच चंगे ढंग दे नाल सेवावां निभाउण दा भी मौका दिता। बीबी सुरिंदर कौर जी ने बलविंदर सिंह बाजू तो बाद इंस्पैक्टर दविंदर सिंह बाजवा, जी आर पी हौलदार मनजीत सिंह जिन्हां ने अपनी रिहाश मकेरिया विखे रखी है, उन्हां तो बाद शहीद भाई परविंदर सिंह जी बाजू जो 1993 विच पुलिस मुकाबले विच शहीद हो गए सन, अपने तीन साथियों समेत भाई हरजिंदर सिंह जी गांधवाल, भाई बलविंदर सिंह जी काला भैणी पसवाल जो बिजली बोर्ड विच सन, अते भाई सरूप सिंह जी सूबा जगवाल बेट, ये चार नौजवान 1993 विच लगभग पुलिस मुकाबले विच शहीद होए सन। उहदे विच बीबी सुरिंदर कौर जी का वड्डा बेटा बलविंदर सिंह बाजू जो बड़ा गुरसिख सी, दमदमी टकसाल जथा पिंडरा मेहता पासों, उन्होंने पांच प्यारिया पासों जिन्हां ने खंडे बाटे का अमृत छकिया सी, जिन्हां ने अपने जीवन में बेदाग रह के शहीदी प्राप्त की है, कोई पैसे कट्ठे नहीं किए, कोई अपनिया कोठियां नहीं बनाईया, कोई अपनिया जमीन जायदादा नहीं बनाईया, निष्काम होकर शहीद होए। ऐसे पुत्र नूं बीबी सुरिंदर कौर ने जन्म दिता सी। ते उस तो अगे जाइए ते डाक्टरां दी लाइन विच भी तीन पोतरे बीबी कौर नूं डाक्टर देख गई है MBBS, तीन पोतरे MBBS है, इंस्पैक्टर दविंदर सिंह जी बाजवा साहब, उन्हां दे वड्डे पुत्र डाक्टर बिक्रमजीत सिंह जो कि कनेडा विच डॉक्टर है, अते दूसरा जिहड़ा है न्यूजीलैंड विच है। शहीद भाई परविंदर सिंह जी दे वड्डे सपुत्र पंजाब पुलिस विच अमरजीत सिंह सर्विस करते हैं। अज फिर भी गुरु की कृपा, परिवार की हालत काफी ठीक है, पढ़ाई लिखाई करके जब तीन पुलिस मुलाजम सन, थोड़ी बहुती जमीन भी सतगुरु महाराज ने बख्शिश की सी, पर जेकर 1993-94-95 की गल करिए उस वेले इस परिवार की हालत बहुत तरसयोग हो गई सी, बहुत दुखां दे पहाड़ डिगे सन इस परिवार से, रोज थाणियां कचहरियां च रहण वाला परिवार लिखा जाता सी, पुलिस की छौड़ी बढ़िया रहा सी पिंड घर। उस वेले बड़ी विपता का टाइम सी, उस वेले शब्द पढ़ाते होंगे सन संत बाबा लाल सिंह जी कुली वाले, जा को मुश्किल अंत बना ढोई कोई ना दे, लागू होए दुश्मना साग भी भज खले, सबो भजा आसरा चुका सब सराओ, चेत्या वाओ सपार ब्रह्म लगे ना ताती वाओ, इहो जे बहुत गुरबाणी दे शब्द जबानी इकट्ठ कराया करते सन, इन्हां दा जाप कराउंदे सन। बड़ी लंबी चौड़ी हिस्टरी है इस परिवार की, क्योंकि परिवार पंथक परिवार है, नाल एक बहुत पढ़िया लिखा परिवार भी है, और किरत की कमाई करने वाला भी, धार्मिक गतिविधियों में हिस्सा लैण वाला भी। इस परिवार का सियासी जीवन तौर के उत्ते जथेदार सुच्चा सिंह छोटेपुर जी नाल काफी प्रेम भी रहा,
ਪਹਿਲਾਂ ਤੋਂ ਅੱਜ ਵੀ ਸਾਡੇ ਕੋਲ ਸਾਬਕਾ ਮੰਤਰੀ ਪੰਜਾਬ ਆਪਣਾ ਪੰਜਾਬ ਪਾਰਟੀ ਦੇ ਪ੍ਰਧਾਨ ਜਥੇਦਾਰ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਅੱਜ ਮਾਤਾ ਜੀ ਦੇ ਭੋਗ ਤੇ ਇੱਥੇ ਪਹੁੰਚੇ ਹਨ। ਉਹਨਾਂ ਦਾ ਪਹੁੰਚਣ ਤੇ ਵੀ ਧੰਨਵਾਦ। ਵੱਖ ਵੱਖ ਅਖਬਾਰਾਂ ਦੇ ਪੱਤਰਕਾਰ ਅਸ਼ੋਕ ਸ਼ਰਮਾ ਜੀ ਹੋਰ ਕਈ ਪੱਤਰਕਾਰ ਇੱਥੇ ਪਹੁੰਚੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਬਾਣੀ ਦੇ ਰਸੀਏ ਵੀ ਨੀਰ ਪੰਛੀਏ ਸੰਪਰਦਾ ਵਿੱਚੋਂ ਵੀ ਕਈ ਮਹਾਂਪੁਰਸ਼ ਕਈ ਨਾਮ ਰਸੀਏ ਸਾਡੇ ਕੋਲ ਅੱਜ ਇੱਥੇ ਪਹੁੰਚੇ ਹੈ, ਸਾਰਿਆਂ ਦਾ ਧੰਨਵਾਦ। ਮੈਂ ਆਪ ਜੀ ਦੇ ਦਰਮਿਆਨ ਬਹੁਤਾ ਸਮਾਂ ਨਾ ਲਵਾਂ। ਮੈਂ ਜਿੱਥੇ ਬਾਕੀ ਬੁਲਾਰਿਆਂ ਨੂੰ ਬੁਲਾਉਣਾ ਉੱਥੇ ਮੈਂ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਥਾਣੇਦਾਰ ASI ਸਰਦਾਰ ਸੁਰਜੀਤ ਸਿੰਘ ਜੀ ਮਹਿਤਪੁਰ ਜੋ ਕਿ ਜਲੰਧਰ ਵਿੱਚ ਡਿਊਟੀ ਨਿਭਾ ਰਹੇ ਹਨ ਲਗਭਗ, ਉਹਨਾਂ ਨੂੰ ਬੇਨਤੀ ਕਰਾਂ ਉਹ 20 ਮਿੰਟ ਵਾਸਤੇ ਆਪਣੇ ਵਿਚਾਰ ਕਥਾ ਕੀਰਤਨ ਜਾਂ ਜੋ ਵੀ ਵਿਚਾਰ ਕਥਾ ਕਰਨੀ ਹੈ। ਸੋ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਉਹ ਆਪਣੇ ਵਿਚਾਰ ਸੰਗਤਾਂ ਦੇ ਨਾਲ ਗੁਰਬਾਣੀ ਦੇ ਰੂਪ ਵਿੱਚ ਸੋ ਪ੍ਰਗਟ ਕਰਨਗੇ। ਮੈਂ ਭਾਈ ਸੁਰਜੀਤ ਸਿੰਘ ਜੀ ਨੂੰ ਮਹਿਤਪੁਰ ਨੂੰ ਜਲੰਧਰ ਵਾਲਿਆਂ ਨੂੰ ਬੇਨਤੀ ਕਰਾਂ ਉਹ ਇੱਥੇ ਆਉਣ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਸੋ ਬਹੁਤ ਕਬੀਰ ਮਰਤਾ ਜਾਗ ਦੇ ਮੁਗਾ ਮਰ ਤੇਰਾ ਜਾਣਿਆ ਕੋਏ ਐਸੀ ਮਰਨੀ ਗੇ ਮਰ ਬਹੁਰਨਾ ਮਰਨਾ ਹੋਏ ਐਸੀ ਮਰਨੀ ਜੇ ਮਰ ਬਹੁਰਨਾ ਮਰਨਾ ਹੋਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਭਾਈ ਸਾਹਿਬ ਜੀ ਨੇ ਪ੍ਰਭਾਵਿਤ ਜੀਵਨ ਬਾਰੇ ਸਾਰੀ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਹਨ। ਉਸ ਤੋਂ ਪਹਿਲਾਂ ਗੁਰਬਾਣੀ ਦੇ ਪ੍ਰਧਾਨ ਸਾਧਨ ਕਲਯੁਗ ਨੇ ਕੀਰਤਨ ਪ੍ਰਧਾਨਾ ਬੜੀ ਹੀ ਸੁੰਦਰ ਪ੍ਰਕਰਨ ਦੇ ਤਹਿਤ ਭਾਈ ਸਾਹਿਬ ਜੀ ਨੇ ਕੀਰਤਨ ਕੀਤਾ ਜੋ ਆਇਆ ਦੂਜਾ ਤੁਸੀਂ ਸਭ ਕੋਈ ਆਈ ਵਾਰੀ ਹੈ। ਸਾਰਿਆਂ ਦੀ ਸੰਸਾਰ ਦੇ ਜੋ ਆਇਆ ਉਹਦੀ ਵਾਰੀ ਆਉਣੀ ਹੈ ਅਤੇ ਜਦੋਂ ਵਾਰੀ ਆਉਣੀ ਹੈ ਉਦੋਂ ਉਹਨੂੰ ਦੱਸਣਾ ਕਿਹਦੇ ਨੇ ਬਿਨ ਪੁੱਛਿਆ ਹੀ ਲੈ ਜਾਵੇ ਕਿ ਬਿਨਾਂ ਪੁੱਛਣ ਤੋਂ ਹੀ ਪ੍ਰਾਣੀ ਜਿਹੜਾ ਹੈ ਇਸ ਸੰਸਾਰ ਤੋਂ ਕੁਝ ਕਰ ਦਿੰਦਾ ਹੈ। ਮੌਤ ਦਾ ਸੰਕਲਪ ਸਤਿਗੁਰੂ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਪੇਸ਼ ਕੀਤਾ ਹੈ ਸਤਿਗੁਰੂ ਦੇ ਰਾਹੀਂ। ਵੈਸੇ ਦੇਖਿਆ ਜਾਏ ਤੇ ਮਨੁੱਖ ਦੀ ਮੌਤ ਜਿਹੜੀ ਹੈ ਕਦ ਜਾਣਾ ਹੀ ਹੌਲੀ ਹੌਲੀ ਆਉਂਦੀ ਹੈ ਜੋ ਜੋ ਬਣਿਆ ਦੀ ਹਰਾ ਸੋ ਉਮਰ ਹੱਥ ਪਵਨ। ਜਿਵੇਂ ਜਿਵੇਂ ਮਨੁੱਖ ਧਰਤੀ ਤੋਂ ਤਾਂ ਪੌੜੀ ਤੇ ਉੱਤੇ ਪੈਰ ਰੱਖਦਾ ਹੈ ਜਿਵੇਂ ਜਿਵੇਂ ਪੈਰ ਰੱਖੀ ਜਾਏਗਾ ਉੱਪਰਲੀ ਮੰਜ਼ਿਲ ਜਿਹੜੀ ਹੈ ਜਿਹੜੀ ਆ ਜਾਵੇਗੀ। ਸੋ ਉਮਰ ਹੱਥ ਪਵਨ ਉਵੇਂ ਉਵੇਂ ਹੀ ਮਨੁੱਖ ਦੀ ਉਮਰ ਨੂੰ ਹੱਥ ਪੈ ਜਾਂਦਾ ਹੈ ਤੇ ਚੱਲਦਿਆਂ ਚੱਲਦਿਆਂ ਜ਼ਿੰਦਗੀ ਦਾ ਇਹ ਹੱਕ ਹੋ ਜਾਂਦਾ ਹੈ। ਫਰੀਦਾ ਅੱਖੀ ਦੇਖ ਲਬੀਨੀਆਂ ਸੁਣ ਸੁਣ ਰੀਨੇ ਕੰਨ। ਅੱਖਾਂ ਜਵਾਬ ਦੇ ਜਾਂਦੀਆਂ ਹਨ ਕੰਨ ਜਵਾਬ ਦੇ ਦਿੰਦੇ ਹਨ। ਸਾਖ ਪਤੰਦੀ ਆਈਆਂ ਹੋਰ ਕਰੇਂਦੀ ਬਨ ਨਵੀਆਂ ਟੂੰਬਲਾਂ ਦੀ ਕੋਮਲਤਾ ਹੋਰ ਹੁੰਦੀ ਹੈ ਕਿ ਜਦੋਂ ਪੱਤੀ ਝੜਨ ਤੇ ਆ ਜਾਣ ਤੇ ਉਹਦਾ ਰੂਪ ਹੋਰ ਹੋ ਜਾਂਦਾ ਹੈ। ਤਾਂ ਹੀ ਇਸ ਮੌਸਮ ਨੂੰ ਦੇਖ ਕੇ ਹੀ ਬਾਬਾ ਫਰੀਦ ਜੀ ਨੇ ਸੰਸਾਰ ਨੂੰ ਸੁਚੇਤ ਕਰਨਾ ਕੀਤਾ ਹੈ।
कि देखो ये पतझड़ जी है कभी इस मौसम से नहीं आती। इस संसार के उत्ते ऐसा है कि जिसे पासे भी देखो उस पासे ही ये पतझड़ जी है दिखाई दे रही है कि एक दरख्त जरा है उस समय के उत्ते आने किस समय फल न फुलों पत्र लद्या होंगे है लेकिन पतझड़ का मौसम आता है चार चफेरे उस दरख्त के उत्ते सुनशान पै जाती है। कहते इसे तरह ही जो चार चफेरे चारे कुंडा टूटियां रहन कथाओ नाही कि यह मनुख से भी इसे तरह ही संसार की एकता की पतझड़ आती है कि कले दरख्त के नहीं पत्ते झड़ते कहते चारे कुंडा टूटियां रहन कथाओ नाही कि चार चफेरे देख लो संसार के उत्ते किसी ने टिके रहना ही नहीं। फिर मौत किसनों कहते हैं प्रिया बंदी से कहते संसार के जो धरती के उत्ते जीव सारे पैदा होंगे कहते ये ही मनुखा देह जी है वह परमेश्वर ने बनाई की अरंच करेत खेत तन निर्मत दुर्लभ देह सवार धरी कहते देखो इहदी बुनियाद किन्नी कमजोर है कि माता पिता के संयोग तो दुर्लभ देह सवार धरी दुर्लभ देह जी है परमेश्वर ने बनाई की पर यह देखो कि कली मनुख की नहीं सारे की परमेश्वर के एक हुक्म संसार रूपी उमन आकार सांझ भया कर वास अनमय रुख हुआ तन नाथ कहते फिर एदा की चलती चलती जी है अद्यों वध मनुख की जो तकीरों उम्र बतीत हैं अखा भी जवाब दे दें वेदा इन्नी नीकी चंगी है थल डूंगर भव्यों अज फरीद है गुजरा सह कुहा लेकिन जिस मकसद वास्ते आया सी वो मकसद जरा है वह पूरा ना हो जाए। भाई साहब भाई गुरदास जी जिन्हों की बाणी बाणी की कुंजी कह जाता है उन्होंने एक गल समझाने की सरइया के कारण है कि मनुख जरा है वह जीवन जिस वास्ते ये आया सी क्यों नहीं पूरा हो जा उन्होंने एक बिल्स बड़ा सुंदर वर्णन किया है कहते जैसे बैल तेली को जानत कई कोस जल्यो नैन कुदरत वाई ठो जीते कानो है जैसे जेवरी बढ़त अंत रोट अचिंत चित खात जात बशो रोट ढेरो पश तानो है। इस हालत मनुख कहते मरे ही नहीं कहते क्यों कहते जैसे बैल तेली को जानत कई कोस चलो नैन उगर तबाही ठौर ही ठिकानो है। पुराने समय के आप देखते सी कि गेड़िया जां कुल्लू के उत्ते बैल चार सवेरे जुड़न दे सन ते उन्हां दे नाल ही तेल कढ़दे सन जां पट्टे कढ़दे सन उन्हां दी अखां दे उत्ते पट्टी बंध दिंदे सन खोपे बंध दिंदे सन। कहते हुण एक बैल जिहड़ा है एक घंटे दे विच आशा जी ने पाण बाण के वदन कीता है मार्ग पंथ न सुझाई जितों कहते सुपना खत्म हो जाता है उजड़ अंध गुवार होवा ना जल देव तलाइया ना भोजन प्रकार होवा भोजन भाव न ठंडा पानी ना गा पर सीकार हो गल संगल सिर मारे उपर ना दिसे घर बारो इबके राहे जमण नाही। कहते जो फिर तेरी अख खोलती है ना उदो दे फिर बीजे हुए वस्त्र का नहीं सामभ्या जाना बिलकुल पछताने सिर भारो उदो फिर पले पछतावा ही रह जाता है। तो भाई साहब भाई गुरदास जी कहते कहते वेखो बैल चलिया लेकिन उसे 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 ही घुमा लिया। दूसरी उदाहरण देते हैं अन्य मनुख जी के देखो परसन वर्ता है मेहनत करता है लेके नेड़े ही बच्चा बजा है वह सारी ओरी मेहनत है ओरी रस्सी पाई जा रहा है। कहते इसे तरह सुवासा रूपी मुना पहुंचने का कारण की है कहते अंत काल जे लक्ष्मी सिमर ऐसी चिंता मेहजे मर है सर्प जौन वल वल औतर है गुरबाणी दे विच बहुत ही ठोक बजा के पुनर जीवन जरा है इसका संकल्प आंदा है कि मनुख जरा है जम जम मर मर फिर जमे बहुत सजाए भया दे समय कि मनुख जरा है इतने ही जीवन ने यह कदम हुंदा है कि कई बार इन आना पैदा है ऐसे का महाकार हम बहुत वसाए एक नहीं जिस आसन हम बैठे किते बैस गया कहते अंधकाल जे इस्त्री समय कहते जे अकीले समय संकल्प दे इस्त्री आ गई कहते वह मनुख भी नहीं मरेगा की होगा वेसवा जौन वल वल अवतर है
ਕਹਿੰਦੇ ਉਹ ਮਨੁੱਖ ਵੇਸਵਾ ਨਹੀਂ ਜਾਣ ਜੋ ਪੈਜੇਗਾ। ਅੰਧਕਾਲ ਜੇ ਲੜਕੇ ਸਿਮਰਿਆ ਐਸੀ ਚਿੰਤਾ ਵਹਿੰਦੇ ਮਰੇ, ਕਹਿੰਦੇ ਜੇ ਲੜਕੇ ਸਿਮਰਦਾ ਸਿਮਰਦਾ ਯਾਦ ਕਰਦਾ ਮਰ ਗਿਆ, ਕਹਿੰਦੇ ਉਹ ਵੀ ਨੀ ਮਰੇਗਾ, ਕੀ ਹੋਵੇਗਾ? ਸੂਕਰ ਜਾਣ ਵਾਲਾ ਵੱਲ ਉਤਰਿਆ, ਸੂਰ ਦੀ ਜੋਨ ਦੇ ਵਿੱਚ ਆਵੇਗਾ। ਅੰਧਕਾਲ ਜੇ ਮੰਦਰ ਸਿਮਰਿਆ, ਕਹਿੰਦੇ ਕੀਲੇ ਸਮੇਂ ਜੇ ਮੰਦਰ ਘਰ ਬਾਹਰ ਜਿਹੜਾ ਹੈ ਇਹਦੇ ਵਿੱਚ ਧਿਆਨ ਚੱਲ ਗਿਆ, ਫਿਰ ਨੀ ਮਰੇਗਾ, ਕੀ ਹੋਏਗਾ? ਪ੍ਰੇਤ ਜੋਨ ਵੱਲ ਵੱਲ ਉਤਰਿਆ, ਕਹਿੰਦੇ ਵਾਰ ਵਾਰ ਪ੍ਰੇਤ ਦੀ ਜੋਨ ਦੇ ਵਿੱਚ ਆਵੇਗਾ। ਅੰਧਕਾਲ ਨਾਰਾਇਣ ਸਿਮਰਿਆ, ਕਹਿੰਦੇ ਅਕੀਲੇ ਸਮੇਂ ਜੇ ਸਿਮਰਤੀ ਦੇ ਵਿੱਚ ਰਾਮ ਆ ਗਿਆ, ਪਰਮੇਸ਼ਰ ਆ ਗਿਆ, ਨਾਰਾਇਣ ਆ ਗਿਆ, ਬਦਲ ਤਲੋਚਨ ਦੇਹ ਨਾਲ ਮੁਕਤਾ ਵੀ ਤਾਂਬਲ ਵਾਂਗ ਕੇ ਹਿਰਦੈ ਵਸੈ, ਕਹਿੰਦੇ ਉਹ ਮਨੁੱਖ ਮੁਕਤਾ ਹੋਵੇਗਾ। ਉਹ ਮਨੁੱਖ ਜਿਹੜਾ ਹੈ ਜਨਮੇ ਪਮਣੇ ਪਮਣ ਸਮਾਇਆ ਜੋਤੀਵੇਂ ਜੋਤ ਰਾਜ, ਕਹਿੰਦੇ ਉਹਦੀ ਜੋਤੀ ਜਿਹੜੀ ਹੈ ਉਹ ਜੋਤ ਦੇ ਵਿੱਚ ਸਮਾਵੇਗੀ, ਉਹ ਵੀ ਅਕਾਲ ਪੁਰਖ ਦੇ ਵਿੱਚ ਅਭੇਦ ਹੋਵੇਗਾ। ਹੁਣ ਤੇ ਫਿਰ ਬਹੁਤ ਸੌਖਾ ਇਲਾਜ ਹੋ ਗਿਆ ਕਿ ਸਾਰੀ ਉਮਰ ਜਿਹੜਾ ਹੈ ਮਨੁੱਖ ਜੋ ਮਰਜ਼ੀ ਕਰੇ ਤੇ ਅੰਦਾਜ਼ੇ ਨਾਲ ਦੇਖ ਲੈ ਕਿ ਇੰਨੀ ਕੁ ਜ਼ਿੰਦਗੀ ਬਤੀਤ ਹੋ ਗਈ ਹੈ। ਖਾਸ ਕਰਕੇ ਵਡੇਵੇ ਚ ਤਾਂ ਪਤਾ ਲੱਗ ਜਾਂਦਾ ਕਿ ਬਤੀਤ ਕੇ ਹੁਣ ਤੇ ਦਿਨ ਆਉਣੇ ਆਉਣੇ ਨੇ। ਇਹਦਾ ਮਤਲਬ ਕਿ ਉਹ ਸਮੇਂ ਮਨੁੱਖ ਜਿਹੜਾ ਹੈ ਜੇ ਬੰਦਗੀ ਕਰ ਲੇਗਾ ਅਕੀਲੇ ਸਮੇਂ ਮੁਕਤ ਹੋ ਜਾਏਗਾ। ਭਾਈ ਸਾਹਿਬ ਜੀ ਨੇ ਫਿਰ ਅੱਗੇ ਸ਼ੰਕਾ ਰਿਟ ਕੀਤਾ ਹੈ, ਕਹਿੰਦੇ ਜੈਸੇ ਘਰ ਲਾਗੈ ਆਗ ਜਾਗ ਕੂਪ ਖੋਲਦਿਓ ਚਾਹੈ, ਕਾਲ ਜਿਨਾ ਸਿੱਧ ਹੋਏ ਰੋਏ ਪਛਤਾਈ ਹੈ। ਕਹਿੰਦੇ ਘਰ ਚ ਅੱਗ ਲੱਗ ਜੇ ਉਧਰ ਕੇ ਮੈਂ ਖੂਹ ਫੁੱਟਣ ਲੱਗ ਪਾਂ, ਸਾਰੀ ਉਮਰ ਬਤੀਤ ਕਰ ਲਈ ਕਿ ਹੁਣੇ ਹੀ ਮੇਰੇ ਸਮਾਧੀ ਲੱਗ ਜੇਗੀ। ਕਹਿੰਦੇ ਕਾਲ ਜਿਨਾ ਸਿੱਧ ਹੋਏ ਰੋਏ ਪਛਤਾਈ ਹੈ। ਕਹਿੰਦੇ ਉਸ ਸਮੇਂ ਪੁੱਟੇ ਹੋਏ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਕਦੀ ਘਰ ਦੀ ਅੱਗ ਨਹੀਂ ਬੁਝਾਈ ਜਾ ਸਕਦੀ। ਜੈਸੇ ਤੋਂ ਸੰਗਰਾਮ ਸਮੇਂ ਸਿੱਖਿਓ ਕਿਆ ਹੈ, ਵੀਰ ਵਿਦਿਆ ਅਣਥਾ ਯਤਨ ਨੂੰ ਜੈਤ ਪਦਵੀ ਨਾ ਪਾਈ ਹੈ। ਕਹਿੰਦੇ ਉਧਰੋਂ ਯੁੱਧ ਲੱਗ ਜੇ ਉਧਰੋਂ ਕਹਿ ਕੇ ਮੈਂ ਯੁੱਧ ਦੇ ਦਾ ਪੇਚ ਸਿੱਖ ਲਵਾਂ, ਕਹਿੰਦੇ ਉਹ ਕਦੀ ਵੀ ਜਿੱਤ ਕੇ ਵਾਪਸ ਘਰ ਨਹੀਂ ਆਵੇਗਾ। ਜੈਸੇ ਨੇ ਸੁਸੋਭਤ ਤੇ ਸੰਗਾਤੀ ਚੱਲ ਜਾਤ ਪਾਸੇ ਭੋਰ ਭੇ ਭਾਰ ਬੰਦ ਚੱਲੇ ਕੱਟ ਜਾਈ ਹੈ। ਕਹਿੰਦੇ ਇਕੱਠੇ ਸਫ਼ਰ ਕਰ ਰਹੇ ਹਨ, ਇੱਕ ਮਨੁੱਖ ਸੌਂ ਕੇ ਉੱਠਿਆ ਵੀ ਲੇਟ ਹੈ ਤੇ ਦੂਸਰਾ ਉਹਨੇ ਭਾਰ ਚੁੱਕ ਕੇ ਜਾਣਾ ਹੈ। ਕਹਿੰਦੇ ਉਹ ਦੂਸਰਿਆਂ ਦੇ ਨਾਲ ਕਿੱਥੇ ਮਿਲ ਜਾਏਗਾ? ਗੱਲ ਉਠਾਈ ਪੋਟਲੀ ਕਿੱਥੇ ਮੰਜਾਂ ਘੱਤ। ਬਾਬਾ ਫਰੀਦ ਜੀ ਕਹਿੰਦੇ ਕਹਿੰਦੇ ਇੰਨੀ ਵੱਡੀ ਪੋਟਲੀ ਸਾਰੀ ਉਮਰ ਜਿਹੜੀ ਖਿਆਲਾਂ ਦੀ ਵਿਚਾਰਾਂ ਦੀ ਪਾਪਾਂ ਦੀ ਮੈਂ ਸਿਰ ਤੇ ਉਠਾ ਲਈ, ਇਹਨੂੰ ਹੁਣ ਕਿੱਥੇ ਸੁੱਟ ਕੇ ਸੰਸਾਰ ਦੇ ਵਿੱਚ ਜਾਵਾਂਗਾ? ਕਹਿੰਦੇ ਅਖੀਰ ਤੇ ਕਹਿੰਦੇ ਐਸੇ ਮਾਇਆ ਤੰਦ ਅੰਨ ਧੰਦ ਅਵਦ ਪਿਆਏ ਜਾ, ਇਕਲਾ ਮਾਇਆ ਦੇ ਹੀ ਚੱਕਰਾਂ ਦੇ ਵਿੱਚ ਸਾਰੀ ਉਮਰ ਬਤੀਤ ਕਰ ਲਈ। ਅੰਤਕਾਲ ਕੈਸੇ ਹਰ ਨਾਮ ਲੈ ਵਡਾਈ ਹੈ। ਕਹਿੰਦੇ ਕਿੱਦਾਂ ਹਰੀ ਦੇ ਨਾਮ ਦੇ ਵਿੱਚ ਫਿਰ ਲਿਵ ਲੱਗ ਜਾਏਗੀ ਸਾਰੀ ਉਮਰ ਹੀ ਜੇ ਇਸ ਤਰ੍ਹਾਂ ਬਤੀਤ ਹੋ ਜਾਏਗੀ? ਤੇ ਫਿਰ ਭਾਈ ਸਾਹਿਬ ਜੀ ਨੇ ਅੱਗੇ ਜਿਹੜਾ ਹੈ ਸ਼ੰਕਾ ਨਿਵਿਰਤ ਕੀਤਾ ਹੈ, ਆਪਾਂ ਇਹਨੂੰ ਪੱਲੇ ਬੰਨ ਕੇ ਜਾਣਾ ਹੈ। ਕਹਿੰਦੇ ਜੈਸੇ ਘਰ ਲਾਗੈ ਆਗ ਜੋਈ ਵਜੈ ਸੋਈ ਪੜੋ, ਜਦ ਬੁਝੈ ਪਾਤਸ਼ਾਹ ਕਾ ਸੁਪਾਸਨਾ ਮੁਤਾਬ ਹੈ। ਕਹਿੰਦੇ ਜਿਸ ਤਰ੍ਹਾਂ ਘਰ ਨੂੰ ਅੱਗ ਲੱਗ ਜਾਵੇ ਜੋ ਕੁਛ ਬਚਦਾ ਹੈ ਨਾ ਬਚਾ ਲਓ, ਭਾਵ ਜਿੰਨੀ ਜ਼ਿੰਦਗੀ ਜਦੋਂ ਮਨੁੱਖ ਨੂੰ ਹੋਸ਼ ਆਉਂਦੀ ਜਦੋਂ ਸਮਝ ਆਉਂਦੀ ਹੈ ਉਦੋਂ ਹੀ ਅਕਾਲ ਪੁਰਖ ਦੇ ਸਿਮਰਨ ਵੱਲ ਲੱਗ ਜਾਵੇ। ਇਹ ਸਮਝ ਕੇ ਬੀਤ ਜਾ ਹੈ ਬੀਤ ਜਾ ਹੈ ਜਨਮ ਅਕਾਜਰੇ, ਕਿ ਸਾਰਾ ਜਨਮ ਜਿਹੜਾ ਹੈ ਇਹ ਵਿਰਥਾ ਜਾ ਰਿਹਾ ਹੈ। ਗੁਰਬਾਣੀ ਤੂਫਾਨ ਤੋਂ ਇਹ ਸਿੱਖਿਆ ਲੈਣੀ ਕਰੀਏ, ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਇਹ ਭਾਈ ਰੱਬ ਨੂੰ ਸਿਮਰਨਾ ਕਰ, ਉਸ ਅਕਾਲ ਪੁਰਖ ਦੀ ਬੰਦਗੀ ਕਰਨੀ ਕਰ, ਇਹੋ ਹੀ ਤੇਰਾ ਕੰਮ ਹੈ। ਭਾਈ ਸਾਹਿਬ ਜੀ ਅੱਗੇ ਕਹਿੰਦੇ ਹਨ, ਕਹਿੰਦੇ ਜੈਸੇ ਨਾ ਉਹ ਬੂਢੋ ਦੱਸਿਆ ਜਾਵੇ ਜੋ ਹੀ ਬੱਚਾ ਹੈ ਸੋਈ ਭਲੋ, ਬੂਢ ਕੇ ਪਾਤਸ਼ਾਹ ਹੈ। ਕਹਿੰਦੇ ਜਿਸ ਤਰ੍ਹਾਂ ਬੇੜੀ ਦੇ ਵਿੱਚ ਡੁੱਬਣ ਲੱਗਿਆ ਜੋ ਕੁਛ ਕੱਢ ਲਈਏ ਉਹ ਹੀ ਲਾਹੇਵੰਦ ਹੈ, ਜੇ ਡੁੱਬ ਗਈ ਫਿਰ ਕੁਛ ਨਹੀਂ ਪਤੇਗਾ। ਇਸੇ ਤਰ੍ਹਾਂ ਹੀ ਜੈਸੇ ਘਰ ਲਾਗੈ ਚੋਰ ਜੋ ਹੀ ਜਾਗਿਆ ਸੋਈ ਭਲੋ, ਸੋਏ ਗਏ ਰੀਤੋ ਘਰ ਦੇਖਿਆ ਉੱਠ ਫਰਾਤ ਹੈ। ਕਹਿੰਦੇ ਜੇ ਸੌਂਗੇ ਜੇ ਇਹ ਸਮਝਿਆ ਕਿ ਵੈਸੇ ਹੀ ਖਰਾਬ ਹੋਏ, ਜਿਹਨਾਂ ਤੇ ਜਾ ਕੇ ਉਹਦਾ ਘਰ ਬਚ ਜਾਏਗਾ ਤੇ ਜਿਹੜਾ ਸੌਂ ਗਿਆ ਉਹਦਾ ਸਵੇਰੇ ਘਰ ਖਾਲੀ ਹੋਇਆ ਹੋਵੇਗਾ। ਇਸੇ ਤਰ੍ਹਾਂ ਹੀ ਅੰਤਕਾਲ ਗੁਰ ਚਰਨ ਚਰਨ ਆਵੈ ਪਾਵੈ ਮੋਖ ਪਦਵੀ ਨਾਪਦ ਮਿਲ ਲਾਦ ਹੈ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਉਹ ਮੋਖ ਪਦਵੀ ਪ੍ਰਾਪਤ ਕਰੇਗਾ। ਇਹ ਸੰਸਾਰ ਦੇ ਵਿੱਚ ਪੰਜ ਭੂਤਕ ਜਿਹੜਾ ਸਰੀਰ ਹੈ ਉਹ ਜਿਸ ਤਰ੍ਹਾਂ ਆਇਆ ਸੀ ਉਸੇ ਤਰ੍ਹਾਂ ਹੀ ਮਾਦਾ ਜਿਹੜਾ ਹੈ ਉਹਨੇ ਆਪਣਾ ਰੂਪ ਵਟਾਲਣਾ ਹੈ, ਪਾਣੀ ਨੇ ਪਾਣੀ ਚ, ਅੱਗ ਨੇ ਅੱਗ ਚ, ਮਿੱਟੀ ਨੇ ਮਿੱਟੀ ਚ ਮਿਲ ਜਾਣਾ ਹੈ। ਲੇਕਿਨ ਮਨ ਜਿਹੜਾ ਹੈ ਉਹਦਾ ਸਮਾਨ ਦਾ ਇੱਕੋ ਹੀ ਟਿਕਾਣਾ ਹੈ ਸ਼ਬਦ।
जे आप शब्द गुरु के लड़ लगे जो पावन सतगुरु पातशाह जी ने आपको उपदेश दिता है गुर कह साकार कमावो गुरु साहब जी ने सानू की बख्शिश की है गुरु नानक पातशाह तो लैके दसम पातशाह तक दसा पातशाह की आत्मक योग धन धन श्री गुरु ग्रंथ साहब महाराज जी जिसे बताए सतगुरु पातशाह जी ने योगन कृपा करके बख्श लैन समर्थी मसीह देने की गुरबाणी के सिद्धांत की जा गुरु साहब जी के आशय अनुसार की जा सके। वाहिगुरु जी का खालसा वाहिगुरु जी की फतेह। जो पंजाब पुलिस विच सेवा निभा रहे ने निरंतर उन्हां पासों कथा विचार सरवण कर रहे सी टाइम की शाट है क्योंकि साढ़े कोल दूर दूर तो संगत आई है देर साहब तक मत्ते वाल चगावां कोई मकेरिया कोई जलंधर तो इस करके जल्दी समाप्ति करनी है टाइम से ता कि गुरु का लंगर भी बाद चलना टाइम से थोड़ा थोड़ा टाइम दे के समाप्ति की जा रही है। मैं कोई इतिहास की गल नहीं छड़नी चाहता ना मैं कोई बहुती गुरबाणी की लंबी विचार करनी चाहता क्योंकि टाइम की शान है पर मैं इशारे मात्र तो बीबी सुरिंदर कौर जी का फिर ध्यान दिना बीबी सुरिंदर कौर जिन्हों का असी अज दशहरा मना रहे हैं जिथे उन्होंने चंगी धर्म की सेवा निभाई किरत की कमाई की वंड के छकिया उसे जबान के बड़े पक्के सन जिहड़ी गल कर देंदे सन उस ते पक्का बहरा देंदे सन और शेर दिल औरत सी शेर दिल आप कहते हैं शेरा वर्गा उहदा दिल सी बीबी सुरिंदर कौर का इहो जिहा जीवन सी जिन्हां दे जीवन करके अज आप सारे इत्थे इकट्ठे होए हैं गुरु महाराज की हजूरी विच। फिर गुरु महाराज ने इस परिवार के उत्ते कृपा की है माता जी दीआं तीन नूहां तिन्ने धार्मिक आ तिन्ने उहनां दा जीवन बड़ा धार्मिक आ तिन्नां नूहां दा जीवन बड़ा बेदाग आ और गुरबाणी नाल प्रेम रखण वालियां इतिहास नाल प्रेम रखण वालियां जिथे परिवार विच सेवा निभाउण वालियां उत्थे हर गल नूं समझण वालियां अपने बच्चों नूं चंगी सिक्ष्या देण वालियां बीबी दीआं तिन्ने नूहां मां मैं उहनां नूं चंगी तरां नेड़े हो के वेख्या। फिर बीबी जी दे जिथे तीन पुत्र वा तीन नूहां उत्थे छे पुत्र आ और छे ही बड़े लायक आ अपनी अपनी जगह से सारे काम कर रहे हैं छोट मोट घटना तो इलावा बहुत ज्यादा वधिया उन्होंने आप इंसान कह सकते हैं MBBS डॉक्टर आ तीन ये भी माता जी की पिछों एक स्पिरिट सी एक देण सी एक उन्होंने की प्रेरणा सी एक चंगी सेहत सी कि कौम को तीन MBBS डॉक्टर दे के गए जिते शहीद की माता वा डॉक्टर की माता वा पंजाब पुलिस के अधिकारियों की माता जिथे पंचक परिवार है अज इसे करके पंजाब पुलिस के बहुत सारे अधिकारी पहला भी आए हैं अज भी आके बिच बैठे आ पंडाल के पंजाब पुलिस में भी मैं इसे करके टाइम उन्होंने दिता होर भी कथावाचक बहुत सन पर पंजाब पुलिस वाले इस करके बुलाया भी पब्लिक को पता लग जाए दुनिया को कि पंजाब पुलिस के भी गुरबाणी के महर बहुत वे वे बंदे अजे भी बैठे है जेडे गुरबाणी को बहुत चंगी तरह जानते हैं। मैं इन्हों अफसर के नाल कई बार मैं DGP साहब को मौका मिलया मिलने का और गुरबाणी की विचार कर संत महापुरशा की कृपा के नाल मैं DGP साहब जो अज के सुरेश अरोड़ा साहब जो HS ढिलो हाँ उन्हों का पहला जीवन मैनू नहीं पता किदा नहीं पर मैं यह जरूर वेख्या कि उन्होंने सुखमणी साहब से जपजी साहब का पाठ जवानी कंठ आ मूह जवानी कंठ आ गुटके तो सारे वेख लेंगे गुटकिया वाल वेख के सारे पाठ कर लेंगे पोथिया वाल वेख के सारी दुनिया ही पाठ करती है पर मैं उन्होंने आप सुनिया भी वह जपजी साहब तो सुखमणी साहब किवें बिना गुटके तो बिना किसी पासी पोथी तो किवें ਉਹ ਸੁਣਦੇ ਆ ਜਾਂ ਪੜ੍ਹਦੇ ਆ ਇਹ ਵਾਹਿਗੁਰੂ ਦੀ ਕਿਰਪਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਗੁਰਬਾਣੀ ਤੋਂ ਜਾਣੂ ਬੰਦੇ ਬੈਠੇ ਆ
ਹਰ ਮਹਿਕਮੇ ਦੇ ਵਿੱਚ ਬੰਦੇ ਬੜੇ ਬੜੇ ਚੰਗੇ ਗੁਰਬਾਣੀ ਤੋਂ ਜਾਣੂ ਬੈਠੇ ਆ, ਭਾਵੇਂ ਉਹ ਟੀਚਰ ਮਹਿਕਮਾ, ਭਾਵੇਂ ਉਹ ਬਿਜਲੀ ਬੋਰਡ ਦਾ ਮਹਿਕਮਾ, ਹਰ ਮਹਿਕਮਾ ਕੋਈ ਮਾੜਾ ਨਹੀਂ। ਜਿੱਦਾਂ ਪਰਿਵਾਰ ਵਿੱਚ ਕੋਈ ਬੰਦੇ ਸਾਰੇ ਮਾੜੇ ਨਹੀਂ ਹੁੰਦੇ, ਬੰਦਾ ਵੈਸੇ ਕੋਈ ਵੀ ਨਹੀਂ ਮਾੜਾ ਹੁੰਦਾ, ਬੰਦੇ ਦੇ ਅਸੂਲ ਹੀ ਮਾੜੇ ਹੁੰਦੇ ਆ। ਜਦੋਂ ਬੰਦੇ ਦੇ ਕੰਮ ਮਾੜੇ ਬੰਦਾ ਮਾੜਾ, ਜਦੋਂ ਬੰਦੇ ਦੇ ਕੰਮ ਚੰਗੇ ਬੰਦਾ ਚੰਗਾ। ਸੋ ਇਸ ਕਰਕੇ ਜਿੱਥੇ ਧਾਰਮਿਕ ਤਿੰਨ ਨੂੰਹਾਂ ਮਾਤਾ ਜੀ ਸਾਨੂੰ ਦੇ ਕੇ ਗਏ, ਜਿਹਨਾਂ ਤੇ ਚੰਗੀ ਆਸ ਰੱਖੀ ਜਾ ਸਕਦੀ ਹੈ, ਉੱਥੇ ਇੱਕ ਨੋੜਾਂ ਦੀ ਸਰਕਾਰੀ ਟੀਚਰ ਹੈ ਔਰ ਚੰਗੀ ਸੇਵਾ ਨਿਭਾ ਰਹੇ ਆ ਇਮਾਨਦਾਰੀ ਦੇ ਨਾਲ। ਸੋ ਉਹਨਾਂ ਨੇ ਵੀ ਪੜ੍ਹਾਈ ਲਿਖਾਈ ਦੇ ਵਿੱਚ ਬਾਕੀ ਪਰਿਵਾਰ ਨੂੰ ਚੰਗਾ ਯੋਗਦਾਨ ਪਾਇਆ। ਸੋ ਮੈਂ ਬਹੁਤ ਸਮਾਂ ਨਾ ਦੇਵਾਂ, ਹੁਣ ਮੈਂ ਮਾਸਟਰ ਜੋਹਰ ਸਿੰਘ ਜੀ ਨੂੰ ਬੇਨਤੀ ਕਰਾਂ ਕਿ ਉਹ ਚੰਦ ਮਿੰਟਾਂ ਵਾਸਤੇ ਆਪਣੀ ਸ਼ਰਧਾ ਦੇ ਫੁੱਲ ਮਾਤਾ ਸੁਰਿੰਦਰ ਕੌਰ ਜੀ ਨੂੰ ਭੇਟ ਕਰਨ। ਮਾਸਟਰ ਜੋਹਰ ਸਿੰਘ ਜੀ ਤੇ ਗੁਰੂ ਦੇ ਦਰਬਾਰ 'ਚ ਇਹ ਸੁਭਾਅ ਵਰਤਿਆ ਜਾ ਰਿਹਾ, ਮੈਂ ਉਸ ਆਪਣੀ ਇੱਛਾ ਕਰਦਾ। ਔਰ ਉਸ ਮਾਤਾ ਨੇ ਬਹੁਤ ਹੀ ਪਿਆਰ ਨਾਲ ਸਿੱਖੀ ਦੀ ਸੇਵਾ ਕੀਤੀ, ਪੰਥ ਦੀ ਸੇਵਾ ਕੀਤੀ। ਅੱਜ ਅਸੀਂ ਸਾਰੇ ਬਾਜਵਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਸਾਂਝੀ ਸਾਥੀ, ਨਗਰ ਵਾਲੇ, ਇਲਾਕੇ ਵਾਲੇ, ਮਾਤਾ ਸੁਰਿੰਦਰ ਕੌਰ ਦੀ ਅੰਤਮ ਅਰਦਾਸ ਦੇ ਮੌਕੇ ਤੇ ਇਕੱਠੇ ਹੋਏ ਹਾਂ। ਦੇਰੋ ਤੋਂ ਪਹਿਲਾਂ ਤੁਸੀਂ ਭਾਈ ਸਰਜੀਤ ਸਿੰਘ ਹੋਰਾਂ ਕੋਲੋਂ ਗੁਰਮਤ ਵਿਚਾਰ ਸੁਣਿਆ ਔਰ ਬਾਬਾ ਹਜ਼ੂਰ ਸਿੰਘ, ਮੈਂ ਉਹਨੂੰ ਜਿੰਦਾ ਸ਼ਹੀਦ ਦੇ ਰੂਪ 'ਚ ਦੇਖਦਾ ਹੁੰਦਾ। ਇਹਨੇ ਦਾ ਮਾਂ ਦੇ ਪੁੱਤਰ ਬਲਵਿੰਦਰ ਦਾ ਜ਼ਿਕਰ ਕੀਤਾ, ਮੈਂ ਇਹਦਾ ਵੀ ਜ਼ਿਕਰ ਆਪਣੀ ਅੱਖੀਂ ਵੇਖਿਆ ਹੋਇਆ। ਮਾਤਾ ਦੇ ਬੇਟੇ ਦੀ ਜ਼ਿਕਰ ਇਹਨਾਂ ਨੇ ਕੀਤੀ ਹੈ। ਮੈਂ ਉਹਨਾਂ ਚਾਰਾਂ ਬੱਚਿਆਂ ਨੂੰ ਇੱਕ ਦਿਨ ਪਹਿਲਾਂ ਹਵਾਲਾ 'ਚ ਮਿਲ ਕੇ ਆਇਆ ਸੀ ਔਰ ਅਗਲੇ ਦਿਨ ਹੀ ਮੈਨੂੰ ਜਦੋਂ ਪਤਾ ਲੱਗਾ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਕੋਈ ਮੁਕਾਬਲਾ ਨਹੀਂ ਸੀ, ਆਪਾਂ ਸਭ ਬਹੁਤ ਵੇਖੇ ਇੱਥੇ, ਉਹ ਕੋਈ ਮੁਕਾਬਲਾ ਨਹੀਂ ਸੀ, ਉਹ ਫਕਤ ਹੀ ਆ ਗਿਆ ਸੀ। ਪੁਲਿਸ ਵਾਲਿਆਂ ਦੇ ਘਰਦਿਆਂ ਨੂੰ ਵੀ ਮਾਰ ਦਿੰਦੇ ਸੀ, ਬਿਜਲੀ ਬੋਰਡ ਵਾਲਿਆਂ ਦੇ ਘਰਦਿਆਂ ਨੂੰ ਮਾਰ ਦਿੰਦੇ ਸੀ, ਹੋਮਗਾਰਡਾਂ ਨੂੰ, ਘਰਦਿਆਂ ਨੂੰ ਮਾਰ ਦਿੰਦੇ ਸੀ। ਉਹ ਬੜਾ ਭਿਆਨਕ ਟਾਈਮ ਸੀ, ਇਸ ਮਾਂ ਨੇ ਉਹ ਟਾਈਮ ਵੀ ਵੇਖਿਆ। ਅੱਜ ਉਹ ਬਾਬੇ ਦੀ ਕਿਰਪਾ ਹੈ ਪਰਿਵਾਰ ਤੇ, ਜ਼ਿਕਰ ਕੀਤਾ ਯੁਵਰਾਜ ਸਿੰਘ ਹੋਰਾਂ ਨੇ, ਪਰ ਉਹ ਵਕਤ ਬਹੁਤ ਭਿਆਨਕ ਸੀ। ਮੈਂ ਉਹ ਵਕਤ ਵੀ ਦੇਖਿਆ ਜਦੋਂ ਮਾਂ ਬਾਪ ਆਪਣੇ ਬੱਚੇ ਦੀ ਲਾਸ਼ ਵੇਖ ਕੇ ਸਿਰ ਫੇਰ ਦਿੰਦੇ ਸੀ ਕਿ ਸਾਡਾ ਬੱਚਾ ਨਹੀਂ ਹੈ। ਉਹ ਸਮਝਦੇ ਸੀ ਕਿ ਇਹ ਤੇ ਚਲਾ ਗਿਆ, ਸਾਨੂੰ ਦਿੱਤਾ ਬਾਅਦ ਚ ਪੈਣੀ ਹੈ। ਬੜਾ ਭਿਆਨਕ ਟਾਈਮ ਸੀ। ਸੋ ਇਹ ਮਾਂ ਵਾਕਿਆ ਇਹਦਾ ਸੁਭਾਅ ਬੰਦਿਆਂ ਵਰਗਾ ਸੀ, ਇਨਸਾਨਾਂ ਵਰਗਾ ਸੀ, ਦਲੇਰ ਸੀ, ਕਿਉਂਕਿ ਸਭ ਤੋਂ ਵੱਧ ਤਕਲੀਫ ਜਿਹੜੀ ਹੈ ਉਹ ਮਾਂ ਨੂੰ ਹੁੰਦੀ ਹੈ। ਜਦੋਂ ਕਿਸੇ ਧੀ ਪੁੱਤ ਨੂੰ ਉਹ ਦੁੱਖ ਪਾਉਂਦਾ ਹੈ ਤਾਂ ਸਭ ਤੋਂ ਵੱਧ ਪੀੜਾ ਉਹਦੀ ਮਾਂ ਨੂੰ ਹੁੰਦੀ। ਪਰ ਮਾਂ ਦੇ ਗੁਰੂ ਦੀ ਕਿਰਪਾ ਸੀ, ਅੰਮ੍ਰਿਤਧਾਰੀ ਸਨ, ਦੁੱਖ ਤੇ ਸੁੱਖ ਉਸ ਮਾਲਕ ਦੀ ਦੇਣ, ਸਭ ਉਹਦੇ ਹੁਕਮ ਚ ਹੁੰਦਾ। ਜਿਹਨਾਂ ਨੂੰ, ਜਿਹਨਾਂ ਲੋਕਾਂ ਨੇ ਗੁਰੂ ਦਾ ਡਰ ਫੜਿਆ ਹੁੰਦਾ, ਉਹਨਾਂ ਨੂੰ ਇੰਨੀ ਸੋਝੀ ਹੁੰਦੀ ਹੈ ਤੇ ਸਾਰਾ ਕੁਝ ਪਾਣੀ ਜਾ ਕੇ ਅਸੀਂ ਕੁਛ ਨਹੀਂ ਕਰ ਸਕਦੇ। ਸੋ ਮੈਂ ਐਸੀ ਮਾਂ ਦੇ ਚਰਨਾਂ ਚ ਸੀਸ ਝੁਕਾਉਂਦਾ। ਹਜ਼ੂਰਾ ਸਿੰਘ ਜ਼ਰੂਰੀ ਤੋਂ ਵੱਧ ਅੱਜ ਪੁਲਿਸ ਵਾਲਿਆਂ ਦੀ ਸਿਫਤ ਕਰ ਰਿਹਾ। ਮੈਂ ਪੁੱਛ ਰਿਹਾ ਸੀ ਮੇਰੇ ਨਾਲ ਬੈਠੇ ਕੱਟਾਪੁਰ ਸਾਹਿਬ, ਕਿਤੇ ਹਜ਼ੂਰਾ ਸਿੰਘ ਪੁਲਿਸ ਭਰਤੀ ਤਾਂ ਨਹੀਂ ਹੋ ਸਕਦਾ। ਮੈਂ ਜੋ ਵੀ ਟਾਈਮ ਵੇਖਿਆ ਹਜ਼ੂਰਾ ਸਿੰਘ ਹੋਇਆ, ਇਹਨਾਂ ਨੂੰ ਜ਼ਿੰਦਗੀ ਚ ਵੱਧ ਟਾਈਮ ਮਿਲਿਆ।
ਜਿਹੜਾ ਮੈਂ ਮਕੇਰੀਆ ਤੋਂ ਲੈ ਕੇ ਆਇਆ ਸੀ ਕੋਈ ਆਸ ਨਹੀਂ ਸੀ। ਜਿਸ ਬੰਦੇ ਨੇ ਮੈਨੂੰ ਦਿੱਤਾ ਸੀ ਮੈਨੂੰ ਜਿਹੜਾ ਸ਼ੇਖਪੁਰ ਦੇ ਮੈਂ ਰਾਜ ਮਾਰਿਆ ਗਿਆ ਇਹਨੂੰ ਕਦੇ ਨਹੀਂ ਛੱਡ ਰਹੇ। ਮੈਂ ਕਿਹਾ ਨਹੀਂ ਗੁਰੂ ਤੇ ਸਾਡਾ ਭਰੋਸਾ ਹੈ ਤੂੰ ਬੋਲੇ ਅਸੀਂ ਤੈਨੂੰ ਕੱਖ ਨਹੀਂ ਕਹਿੰਦੇ। ਉਦੋਂ ਗੋਸਲ ਨਹੀਂ ਬੜੇ ਕਹਿੰਦੇ ਵੀ ਸ਼ੇਖਪੁਰ ਜੀ ਅਸੀਂ ਤੁਹਾਡੇ ਘਰ ਦੇ ਬੰਦਾ ਤੇ ਛੱਡ ਦਿੰਦੇ ਹਾਂ ਪਰ ਜੇ ਬੰਦੇ ਨੂੰ ਕੱਲ੍ਹ ਨੂੰ ਕੁਝ ਹੋ ਗਿਆ ਸਾਨੂੰ ਪਈ ਫਿਰੋਗੇ। ਮੈਂ ਕਿਹਾ ਨਹੀਂ ਤੁਸੀਂ ਦੇ ਦਿਓ ਤੇ ਵਾਹਿਗੁਰੂ ਨੇ ਜੇ ਵਧੀ ਹੋਈ ਤੇ ਬਚ ਰਿਹਾ। ਮੈਂ ਜਦੋਂ ਉਹਨਾਂ ਨੂੰ ਸੇਵਾ ਕਰਦਾ ਦੇਖਦਾ ਮੈਨੂੰ ਬੜੀ ਖੁਸ਼ੀ ਹੁੰਦੀ। ਉਸ ਚ ਜਗਰਾਜ ਸਿੰਘ ਵਰਗੇ ਬੰਦੇ ਵੀ ਹੈਗੇ ਆ ਜਿਹੜਾ ਡੀ ਜੀ ਪੀ ਰਿਟਾਇਰ ਹੋਇਆ ਉਹਨੂੰ ਚਾਹੀਦਾ ਸਾਹਿਬ ਕਿਸੇ ਨੇ ਲਾਇਆ ਹੀ ਨਹੀਂ। ਜਿਹੜੇ ਨੇਕ ਆਦਮੀ ਹੈ ਉਹਨਾਂ ਨੂੰ ਬਹੁਤ ਘੱਟ ਪੋਸਟਿੰਗ ਮਿਲਦੀ ਹੈ, ਮਾਫ ਕਰਨਾ ਝੋਲ ਸੁੱਕਾ ਨੂੰ ਮਿਲਦੀ ਹੈ ਚੰਗੇ ਬੰਦਿਆਂ ਨੂੰ ਇਹੋ ਜਿਹੀ ਥਾਂ ਤੇ ਨਹੀਂ ਜਾਂਦੇ ਜਿੱਥੇ ਲੋਕਾਂ ਦਾ ਭਲਾ ਕਰ ਸਕੇ। ਬੜੇ ਬੜੇ ਨੇਕ ਬੰਦੇ ਪੁਲਿਸ ਚ ਹੈਗੇ ਆ ਜਿਹਨਾਂ ਦੀ ਸਹੁੰ ਨਹੀਂ ਖਾਧੀ ਜਾ ਸਕਦੀ, ਬਹੁਤ ਬਹੁਤ ਵਧੀਆ ਬੰਦੇ। ਸੋ ਉਹ ਬੜਾ ਭਿਆਨਕ ਟਾਈਮ ਸੀ ਜਿਹਦਾ ਜ਼ਿਕਰ ਕੀਤਾ। ਮੇਰਾ ਇਸ ਪਰਿਵਾਰ ਨਾਲ ਬੜਾ ਪੁਰਾਣਾ ਸੰਬੰਧ ਹੈ, ਜਦੋਂ ਕੋਈ ਕਿਸੇ ਦੇ ਮਗਰ ਨਹੀਂ ਸੀ ਜਾਂਦਾ, ਹਾਲਾਤ ਇਹੋ ਜਿਹੇ ਸੀ। ਅਸੀਂ ਉਦੋਂ ਵੀ ਜਿੰਨੇ ਜੋਗੇ ਸਨ ਜਿੰਨੀ ਗੁਰੂ ਨੇ ਸਮਰੱਥਾ ਦਿੱਤੀ ਹੋਈ ਸੀ ਜਿੰਨੇ ਜੋਗੇ ਸਨ ਸਮਾਜ ਦੀ ਸੇਵਾ ਕਰੀ ਦੀ ਸੀ। ਇਹ ਇਨਸਾਨੀ ਜਾਮਾ ਬੜੇ ਪੂਰਨ ਭਾਗੇ ਨਾਲ ਮਿਲਦਾ। ਜਿਹੜੇ ਮਨੁੱਖ ਇਸ ਗੱਲ ਤੋਂ ਪਹਿਲੇ ਜਾਣਾ ਕਿ ਅਸੀਂ ਜਨਮ ਲੈ ਕੇ ਆਪਣੇ ਨਿਆਣਿਆਂ ਵਾਸਤੇ ਠੱਗੀ ਠੋਰੀ ਮਾਰ ਦਈਏ, ਜਾਇਦਾਦ ਬਣਾ ਦਈਏ, ਕਾਰੋਬਾਰ ਵੱਡਾ ਕਰ ਦਈਏ, ਮੂਰਖ ਨੇ, ਇਹ ਇਨਸਾਨੀ ਜਾਮਾ ਇਸ ਕਰਕੇ ਨਹੀਂ ਮਿਲਦਾ। ਇਨਸਾਨੀ ਜਾਮਾ ਇਸ ਕਰਕੇ ਮਿਲਦਾ ਹੈ ਕਿ ਇਹੀ ਇੱਕ ਪਰਮਾਤਮਾ ਨੂੰ ਮਿਲਣ ਦਾ ਮੁਕਾਮ ਹੈ, ਇੱਥੇ ਉਹਦੀ ਪ੍ਰਾਪਤੀ ਹੋ ਸਕਦੀ ਹੈ। ਨਹੀਂ ਤਾਂ ਜਾਨਵਰ ਪਸ਼ੂ ਪੰਛੀ ਵੀ ਆਪਣੇ ਬੱਚਿਆਂ ਨੂੰ ਬੜਾ ਪਿਆਰ ਕਰਦੇ ਆ। ਕਿਸੇ ਪੰਛੀ ਦਾ ਬੱਚਾ ਚੱਕ ਕੇ ਦੇਖੋ ਕਿਸ ਤਰ੍ਹਾਂ ਤੜਫਦਾ ਮਗਰ, ਕਿਸੇ ਜਾਨਵਰ ਦਾ ਬੱਚਾ ਚੱਕ ਕੇ ਦੇਖੋ ਮਗਰ ਭੱਜਿਆ ਹੁੰਦੀਆਂ ਗਾਵਾਂ ਬੱਚਾ ਆਪਣੇ ਬੱਚੇ ਦੇ। ਫਿਰ ਸਾਡਾ ਦੋਨਾਂ ਦਾ ਫਰਕ ਕੀ ਹੈ? ਇਹ ਜਨਮ ਬੜੇ ਪੂਰਨ ਭਾਗਾਂ ਨਾਲ ਮਿਲਦਾ। ਆਪਣੇ ਬੱਚੇ ਵੀ ਪਾਲੋ ਤੇ ਸੱਚ ਵੀ ਬੋਲੋ, ਦਸਾਂ ਮਾਹਾਂ ਦੀ ਕਿਰਤ ਕਰੋ। ਇਸ ਪਰਿਵਾਰ ਨੇ ਦਸਾਂ ਮਾਹਾਂ ਦੀ ਕਿਰਤ ਕੀਤੀ ਹੈ ਤਾਂ ਇਹਨਾਂ ਦੇ ਪਰਿਵਾਰ ਨੇ ਤਰੱਕੀ ਕੀਤੀ ਹੈ। ਜਿਹੜੇ ਲੁੱਟਮਾਰ ਦਾ ਮਾਲ ਜਿਹਨਾਂ ਦੇ ਘਰਾਂ 'ਚ ਉਹਨਾਂ ਨੇ ਮੈਂ ਕਦੀ ਘਰਾਂ ਦੀਆਂ ਤਰੱਕੀਆਂ ਹੁੰਦੀਆਂ ਨਹੀਂ ਦੇਖੀ। ਮਾਲ ਇਕੱਠਾ ਤਾਂ ਹੋ ਜਾਂਦਾ ਪਰ ਬਹੁਤ ਕੋਈ ਮਾਲ ਲੈ ਕੇ ਜਾਂਦਾ ਹੈ। ਹਮੇਸ਼ਾ ਉਹਨਾਂ ਲੋਕਾਂ ਦਾ ਮੈਂ ਸਮਝਣਾ ਕਿ ਜਿਹੜਾ ਇਨਸਾਨੀ ਜਾਮਾ ਸਾਨੂੰ ਪਰਮਾਤਮਾ ਨੇ ਬਖਸ਼ਿਸ਼ ਦਿੱਤਾ, ਇਹਦਾ ਫਾਇਦਾ ਤਾਂ ਹੀ ਹੈ, ਸਫ਼ਰ ਤਾਂ ਹੀ ਹੈ, ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਅਸੀਂ ਤਾਂ ਹੀ ਸਿਰ ਉੱਚਾ ਕਰਕੇ ਜਾ ਸਕਦੇ ਹਾਂ ਜੇ ਦੁਨੀਆਂ ਦੇ ਵਿੱਚ ਚੰਗੇ ਕੰਮ ਕਰੀਏ। ਚੰਗੇ ਕੰਮ ਕੀ ਹੈ? ਇਹ ਸਾਨੂੰ ਜਮਾ ਹੋਇਆ ਸਾਨੂੰ ਦਸਾਂ ਮਾਹਾਂ ਦੀ ਕਿਰਤ ਕਰਨੀ ਚਾਹੀਦੀ ਹੈ, ਪਰਮਾਤਮਾ ਦਾ ਸਵਾਸ ਸਵਾਸ ਨਾਲ ਆਉਣਾ ਚਾਹੀਦਾ ਤੇ ਦਸਾਂ ਨੂੰ ਬਣਨਾ ਚਾਹੀਦਾ, ਕਿਸੇ ਦੇ ਕੰਮ ਆਉਣਾ ਚਾਹੀਦਾ। ਮਹਾਰਾਜ ਨੇ ਕਿਹਾ ਗਰੀਬ ਦਾ ਰੂਹ ਗੁਰੂ ਦੀ ਬੋਲਤ ਹੈ, ਕਿਸੇ ਮਾੜੇ ਨੂੰ ਮਦਦ ਕਰਨੀ ਚਾਹੀਦੀ ਹੈ ਇਹ ਦਸਵੰਧ ਹੈ। ਪਰਮਾਤਮਾ ਦਾ ਨਾਂ ਲੈਣਾ ਚਾਹੀਦਾ, ਉੱਠੋ ਸਾਰੀ ਦੁਨੀਆਂ ਲੈਂਦੀ ਹੈ। ਜਦੋਂ ਗੁਰਤਾ ਬਣਦੀ ਹੈ ਸਾਰੇ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਭਗਵਾਨ ਦਾ ਨਾਂ ਲੈਂਦੇ। ਜਦੋਂ ਚੈਨ ਦੀ ਗੱਲਾਂ ਚ ਹੁੰਦੇ ਆ ਉਦੋਂ ਉਹੀ ਉਹਦਾ ਨਾਂ ਲੈਂਦਾ ਜਿਹਨੂੰ ਸੋਚੀ ਹੁੰਦੀ। ਸੋ ਉਸ ਪਰਮਾਤਮਾ ਦਾ ਸਵਾਸ ਸਵਾਸ ਨਾਂ ਲੈਣਾ ਚਾਹੀਦਾ ਤੇ ਦਸਾਂ ਮਾਹਾਂ ਦੀ ਕਿਰਤ ਕਰਨੀ ਚਾਹੀਦੀ ਹੈ। ਮੇਰਾ ਆਪਣਾ ਵਿਸ਼ਵਾਸ ਹੈ, ਮੈਂ ਬਹੁਤ ਸਾਰੀਆਂ ਮਿਸਾਲਾਂ ਦੇ ਸਕਦਾ ਜਿਹਨਾਂ ਘਰਾਂ ਵਿੱਚ ਲੁੱਟਮਾਰ ਦਾ ਮਾਲ ਆਉਂਦਾ ਉਹਨਾਂ ਘਰਾਂ ਦਾ ਵਾਤਾਵਰਨ ਜਿਹੜਾ ਉਹ ਬਹੁਤ ਹੀ ਮਾੜਾ ਹੁੰਦਾ ਹੈ। ਉੱਥੇ ਭੂਤਰਿਆਂ ਦਾ ਵਾਸਾ ਹੁੰਦਾ ਹੈ, ਜਿੱਥੇ ਦਸਾਂ ਮਾਹਾਂ ਦੀ ਕਿਰਤ ਕਮਾਈ ਹੁੰਦੀ ਹੈ ਉਹਨਾਂ ਪਰਿਵਾਰਾਂ ਦਾ ਮਾਹੌਲ ਸਤਸੰਗ ਵਰਗਾ ਹੁੰਦਾ। ਸੋ ਸਾਨੂੰ ਸਾਰਿਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਅਜਿਹੇ ਸਮੇਂ ਤੇ ਇੱਕ ਧਾਰਮਿਕ ਮਾਤਾ ਦੇ ਅਸੀਂ ਉੱਤਮ ਅਰਦਾਸ ਦੇ ਮੌਕੇ ਤੇ ਇਕੱਠੇ ਹੋਏ ਹਾਂ, ਸਾਨੂੰ ਦਸਾਂ ਮਾਹਾਂ ਦੀ ਕਿਰਤ ਕਰਨੀ ਚਾਹੀਦੀ ਹੈ। ਕਿਸੇ ਦੇ ਕੰਮ ਆਉਣਾ ਚਾਹੀਦਾ ਉਸ ਪਰਵਾਰ ਨੂੰ ਜਿਹਨੇ ਦੁਨੀਆਂ ਸਾਨੂੰ ਭੇਜਿਆ, ਜਿਹਦੀ ਬਦੌਲਤ ਅਸੀਂ ਤਰ੍ਹਾਂ ਤਰ੍ਹਾਂ ਦੇ ਪਦਾਰਥ ਛੱਕਦੇ ਹਾਂ, ਸੁੰਦਰ ਵਸਤਰ ਪਹਿਨਦੇ ਹਾਂ, ਪ੍ਰਕਿਰਤੀ ਦਾ ਰੰਗ ਮਾਣਦੇ ਹਾਂ। ਕਿਸੇ ਬਿਮਾਰ ਨੂੰ ਪੁੱਛ ਕੇ ਦੇਖੋ, ਗਰੀਬ ਨੂੰ ਪੁੱਛੋ ਕਿਵੇਂ ਗਰੀਬੀ ਕੀ ਹੋਣੀ ਹੈ। ਜਿਸ ਪਰਮਾਤਮਾ ਨੇ ਤੁਹਾਨੂੰ ਇੰਨਾ ਕੁਝ ਦਿੱਤਾ ਉਸ ਪਰਮਾਤਮਾ ਦਾ ਸਾਨੂੰ ਸਵਾਸ ਸਵਾਸ ਨਾਲ ਲੈਣਾ ਚਾਹੀਦਾ। ਸੋ ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਮਾਤਾ ਸਰੂਪ ਕੌਰ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰੋ ਔਰ ਇਸ ਪਰਿਵਾਰ ਨੂੰ ਜਿਨ੍ਹਾਂ ਨੇ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਦੇ ਵਿੱਚ ਵੀ ਸੰਤ ਦਾ ਪੱਲਾ ਨਹੀਂ ਖੇਡਿਆ
ਮੈਂ ਬਹੁਤ ਸਾਰੇ ਲੋਕ ਦੇਖੇ ਹੈ ਜਿਹੜੇ ਕਹਿੰਦੇ ਨੂੰ ਸਲਾਮ ਕਰਦੇ ਹੈ, ਜਿਹੜੇ ਮਤਲਬ ਪ੍ਰਸਤ ਨੂੰ ਬਹੁਤ ਘੱਟ ਲੋਕ ਹੈ ਜਿਹੜੇ ਸੱਚ ਦਾ ਸਾਥ ਦਿੰਦੇ ਹੈ। ਸੱਚ ਬੋਲਣਾ ਤੇ ਸੱਚ ਦਾ ਸਾਥ ਦੇਣਾ ਦੋਵੇਂ ਬਹੁਤ ਔਖੇ ਹੈ, ਪਰ ਜਨਮ ਸਫਲਾ ਉਹਨਾਂ ਦਾ ਹੀ ਹੈ ਜਿਹੜੇ ਦੋਵਾਂ ਵਿਚਾਰ ਕੇ ਸੱਚ ਬੋਲਦੇ ਹੈ, ਜਿਹੜੇ ਦੋਵੇਂ ਜਾ ਕੇ ਚੰਗੇ ਕੰਮ ਕਰਦੇ ਹੈ ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਸ਼ਰਮ ਸਾਥ ਜੋ ਕਰਦੇ ਹਨ। ਵਿੱਚ ਦੋਵੇਂ ਸੇਵਾ ਕਮਾਈਏ ਤੇ ਦਰਗੇ ਦਸਣ ਪਾਈਏ, ਜਿਹੜਾ ਦੋਵੇਂ ਨੂੰ ਚੰਗੇ ਕੰਮ ਕਰਦਾ ਹੈ ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਚੰਗੀ ਥਾਂ ਮਿਲਦੀ ਹੈ। ਸੋ ਮਾਤਾ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਚੰਗੀ ਥਾਂ ਨਹੀਂ ਮਿਲਦੀ, ਕਿਉਂਕਿ ਉਹ ਧਾਰਮਿਕ ਵਿਅਕਤੀ ਜੋ ਸਨ ਉਹ ਕਿਸੇ ਦਾ ਬੁਰਾ ਨਹੀਂ ਸੀ ਕਰਦੇ, ਉਹ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਸਨ ਤੇ ਦੁੱਖ ਸੁੱਖ ਨੂੰ ਬਰਾਬਰ ਕਰਕੇ ਜਾਣਦੇ ਸਨ। ਸੋ ਮੈਂ ਸਾਰੇ ਪਰਿਵਾਰ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਦੁੱਖ ਸਾਂਝਾ ਕਰਦਾ ਔਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਪਰਿਵਾਰ ਦਿਨ ਦੂਰ ਰਾਤ ਚੌਕ ਨੂੰ ਤਰੱਕੀ ਕਰੇ ਤੇ ਆਪਣੀ ਬਹਾਦਰ ਕੌਮ ਦਾ ਨਾਂ ਦੁਨੀਆਂ ਵਿੱਚ ਰੋਸ਼ਨ ਕਰਨ। ਇਹ ਮੇਰੀ ਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ। ਇਹਨਾਂ ਅੱਖਾਂ ਦੇ ਨਾਲ ਜੇ ਕੋਈ ਵੱਧ ਘੱਟ ਅੱਖਰ ਬੋਲਿਆ ਗਿਆ ਹੋਵੇ ਸੰਗਤ ਕੋਲ ਕਿਵਾਂ ਕਰੋਗੇ ਫਤਿਹ ਗੁਰੂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਬਕਾ ਮੰਤਰੀ ਪੰਜਾਬ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ, ਉਹਨਾਂ ਨੇ ਜੋ ਕਿਹਾ ਬਿਲਕੁਲ ਠੀਕ ਹੈ। ਮੈਂ ਇੱਕ ਹੋਰ ਗੱਲ ਆਪ ਪੁਆਇੰਟ ਦੀ ਆਪ ਵੀ ਦੱਸਣੀ ਚਾਹੁੰਦਾ ਹੈ। ਜਿਹਨਾਂ ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਸੰਗਤ ਜੀਓ ਤੇ ਮੇਰੇ ਬਹੁਤ ਸਤਿਕਾਰਯੋਗ ਨਹੀਂ ਹਨ, ਪਰ ਉਹਨਾਂ ਵਿਚਾਰ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸੋ ਤੇਰੀ ਸਾਧ ਸੰਗਤ ਜੀ, ਆਪ ਜੀ ਸਭ ਨੂੰ ਪਤਾ ਹੈ ਮਾਤਾ ਜੀ ਦੇ ਜੀਵਨ ਬਾਰੇ, ਤਕਰੀਬਨ ਸਾਰੇ ਬੁਲਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਇਆ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਧਾਰਮਿਕ ਜੀਵਨ ਸੀ, ਕਿਸ ਤਰ੍ਹਾਂ ਦੀ ਉਹਨਾਂ ਦੀ ਉੱਚੀ ਸੋਚ ਸੀ ਜਿਸ ਦੇ ਨਾਲ ਉਹ ਆਪਣੇ ਪਰਿਵਾਰ ਨੂੰ ਇੰਨੇ ਕਸ਼ਟ ਸਹਾਰਦੇ ਹੋਏ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਸੋ ਕਹਿੰਦੇ ਸਾਧ ਸੰਗਤ ਜੀ, ਉਹ ਇਹ ਉਸ ਅਕਾਲ ਪੁਰਖ ਦਾ ਜੋ ਹੁਕਮ ਹੁੰਦਾ ਹੈ ਨਾ, ਉਹਦੇ ਨਾਲ ਹੀ ਇਨਸਾਨ ਚੱਲਦਾ ਹੈ, ਕਿਉਂਕਿ ਇਹ ਤੁਰ ਲਿਖਿਆ ਹੁੰਦਾ ਹੈ ਤੇਰੀ ਸਾਧ ਸੰਗਤ ਜੀ ਕਿ ਇਨਸਾਨ ਨੇ ਕਿਹੜੇ ਕੰਮ ਕਰਨੇ ਨੇ। ਇਹ ਮਾਤਾ ਜੀ ਨੂੰ ਡਿਊਟੀ ਮਿਲੀ ਸੀ ਗੁਰੂ ਮਹਾਰਾਜ ਜਦੋਂ ਕਿ ਤੂੰ ਇਸ ਤਰ੍ਹਾਂ ਕਸ਼ਟ ਵੀ ਕੱਟਣੇ ਤੇ ਲੋਕਾਂ ਦੇ ਵਿੱਚ ਦੱਸਣਾ ਆਪਣੇ ਜੀਵਨ ਬਤਾ ਕੇ ਕਿ ਆਪਾਂ ਆਪਣਾ ਜਿਹੜਾ ਉੱਚਾ ਜੀਵਨ ਸਾਨੂੰ ਮਿਲਿਆ ਉਹ ਆਪਾਂ ਬਰਕਰਾਰ ਰੱਖਣਾ, ਉਹ ਮਾਤਾ ਨੇ ਰੱਖਿਆ। ਸੋ ਅੱਜ ਸਾਰੇ ਉਹਨਾਂ ਦੀ ਯਾਦ ਦੇ ਵਿੱਚ ਬੈਠੇ ਹਨ। ਮੈਂ ਜਿਸ ਤਰ੍ਹਾਂ ਪਹਿਲਾਂ ਦੱਸ ਰਹੇ ਸਨ ਕਿ ਸਤਿਕਾਰਯੋਗ ਬਲਵਿੰਦਰ ਸਿੰਘ ਜੀ ਉਹਨਾਂ ਦੇ ਬੇਟੇ ਸ਼ਹੀਦ ਹੋਏ, ਫਿਰ ਉਹਨਾਂ ਦੇ ਬੇਟੇ ਜਿਹੜੇ ਨੇ ਪੁਲਿਸ ਵਿੱਚ ਵੀ ਭਰਤੀ, ਬਹੁਤ ਵਧੀਆ ਜੀਵਨ ਸੀ ਇਹ ਉਹਨਾਂ ਦੀ ਸੋਚ ਸੀ, ਉਹਨਾਂ ਨੇ ਆਪਣੀ ਸੋਚ ਦੇ ਸਦਕਾ ਆਪਣੇ ਪਰਿਵਾਰ ਨੂੰ ਪੜ੍ਹਾਇਆ ਲਿਖਵਾਇਆ ਵੀ ਤੇ ਆਪਣੀਆਂ ਮੁਸ਼ਕਲਾਂ ਦਾ ਤੇ ਸਤਸੰਗ ਜੀ ਉਹ ਵੀ ਕਰਕੇ ਮੁਕਾਬਲਾ ਕੀਤਾ। ਸੋ ਮੈਂ ਫਿਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ ਰਿਹਾ ਕਿ ਇਹੋ ਜਿਹੀ ਮਹਾਨ ਮਾਤਾ ਜੋ ਸਾਨੂੰ ਨਗਰ ਨੂੰ ਮਿਲੀ ਸੀ, ਇਸ ਪਰਿਵਾਰ ਨੂੰ ਮਿਲੀ ਸੀ, ਸੋ ਇਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਆਪਣਾ ਜੀਵਨ ਪੱਧਰ ਉੱਚਾ ਚੁੱਕਣਾ ਚਾਹੀਦਾ ਹੈ, ਕਿਉਂਕਿ ਤੇਰੀ ਸਾਧ ਸੰਗਤ ਜੀ ਮਾਤਾ ਦਾ ਦਰਜਾ ਜਿਹੜਾ ਬੜਾ ਉੱਚਾ ਹੈ। ਮਾਤਾ ਜਿਹੜੀ ਹੈ ਨਾ ਉਹ ਪਰਿਵਾਰ ਨੂੰ ਹਰ ਬੁਲੰਦੀਆਂ ਤੱਕ ਪਹੁੰਚਾ ਸਕਦੀ ਹੈ। ਪਿਓ ਦਾ ਵੀ ਕੰਮ ਜਿਹੜਾ ਪਿਓ ਦਾ ਵੀ ਦਰਜਾ ਉੱਚਾ ਹੈ, ਪਰ ਪਿਓ ਨੇ ਕਮਾਉਣਾ ਤੇ ਆਪਣਾ ਚੰਗਾ ਜੀਵਨ ਬਤਾ ਕੇ ਮਾਤਾ ਦੀ ਝੋਲੀ ਦੇ ਵਿੱਚ ਲਿਆ ਕੇ ਪਾਉਣਾ ਹੈ ਤੇ ਮਾਤਾ ਨੇ ਅੱਗੇ ਉਹਨੂੰ ਇਸ ਤਰ੍ਹਾਂ ਲਗਾਉਣਾ ਹੈ। ਸੋ ਤੇਰੀ ਸਾਧ ਸੰਗਤ ਜੀ ਬਹੁਤ ਵੱਡੀ ਕੁਰਬਾਨੀ ਹੈ ਮਾਤਾ ਜੀ ਨੂੰ। ਮੈਂ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਸਵਰਗ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ ਵਰਸਿੱਖੀ ਜੁਣ ਬਖਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਿਰ ਦੁਬਾਰਾ ਸਾਰੀ ਚ ਸਰਦਾਰ ਦਿਆਪਾਲ ਸਿੰਘ ਜੀ ਭੈਣੀ ਪਸਵਾਲ ਦੇ ਵਿਚਾਰ ਸੁਣ ਰਹੇ ਸੀ। ਹੁਣ ਮੈਂ ਇਸੇ ਪਿੰਡ ਦੇ ਸਾਬਕਾ ਸਰਪੰਚ ਰਹਿ ਚੁੱਕੇ ਸਾਬਕਾ ਸਰਪੰਚ ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂ ਦੋ ਕੁ ਮਿੰਟ ਸੰਗਤਾਂ ਦਾ ਵਿਚਾਰ ਸਾਂਝੇ ਕਰੋ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਚ ਬੈਠੀ ਪਿਆਰੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਰੇ ਉਹ ਵਿਛੜੀ ਹੋਈ ਰੂਹ ਮਾਤਾ ਸੁਰਿੰਦਰ ਕੌਰ ਜੀ, ਜੋ ਸਾਥੋ ਤਕਰੀਬਨ ਅੱਜ 10 ਦਿਨ ਪਹਿਲਾਂ ਵਿਛੜ ਗਏ ਸਨ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਪਿੱਛੋਂ ਪਰਿਵਾਰ ਨੇ ਮਿਲ ਕਰਕੇ ਆਪਣੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਰੰਭ ਕਰਵਾਏ ਸੀ, ਜਿਹਦੇ ਭੋਗ ਪਏ ਨੇ। ਉਪਰੰਤ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਕਥਾ ਵਿਚਾਰਾਂ ਹੋਈਆਂ ਨੇ। ਆਓ ਸਾਰੀ ਸੰਗਤ ਅਰਦਾਸ ਕਰੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਿ ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੀ,
ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਚੜ੍ਹਦੀ ਕਲਾ ਕਰੀ। ਸਤਿ ਸੰਗਤ ਜੀ, ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਆਪਣੇ ਵਿਚਾਰ ਪੇਸ਼ ਕਰਕੇ ਗਏ ਨੇ, ਇਹ ਅਟਲ ਸੱਚਾਈ ਹੈ। ਸਤਿ ਸੰਗਤ ਜੀ, ਮਾਤਾ ਸੁਰਿੰਦਰ ਕੌਰ ਜੀ ਇੱਕ ਤੜਕ ਜਰਨੈਲ ਸਨ, ਤੁਸਾਂ ਸਾਰਿਆਂ ਕੋਲੋਂ ਉਹਨਾਂ ਦੇ ਜ਼ਿੰਦਗੀ ਬਾਰੇ ਸੁਣਿਆ। ਸਤਿ ਸੰਗਤ ਜੀ, ਉਹ ਸਮਾਂ ਜਿਹੜਾ ਛੋਟੇ ਪੁਰ ਸਾਹਿਬ ਨੇ ਤੁਹਾਨੂੰ ਬਿਆਨ ਕੀਤਾ, ਭਾਈ ਸਾਹਿਬ ਭਾਈ ਹਜੂਰਾ ਸਿੰਘ ਜੀ ਨੇ ਬਿਆਨ ਕੀਤਾ, ਉਹ ਸਮਾਂ ਜਿਹੜਾ ਸੀਗਾ ਉਸ ਵੇਲੇ ਕੋਈ ਵੀ ਕਿਸੇ ਦੀ ਬਾਹ ਨਹੀਂ ਸੀ ਫੜਦਾ। ਲੇਕਿਨ ਇਹ ਜੋ ਪਰਿਵਾਰ ਸਰਦਾਰ ਪੂਰਨ ਸਿੰਘ ਜੀ, ਜਿਹਨਾਂ ਨਾਲ ਸਦੀਆਂ ਤੋਂ ਬੜੀ ਪੁਰਾਣੀ ਸਾਂਝ ਹੈ ਪਰਿਵਾਰ ਦੀ, ਲੇਕਿਨ ਸਾਧ ਸੰਗਤ ਜੀ ਮਾਤਾ ਜੀ ਦੇ ਹਿੱਸੇ ਇੱਕ ਤੜਕ ਜਰਨੈਲ ਦੀ ਤਰ੍ਹਾਂ ਵਿਚਰਨਾ, ਘਰ ਪੁਰਸ਼ ਦਾ ਪਹਿਰਾ ਰਹਿਣਾ, ਆਉਣਾ ਜਾਣਾ ਬੰਦ, ਲੇਕਿਨ ਮਾਤਾ ਜੀ ਦੇ ਮੱਥੇ ਤੇ ਕਦੇ ਵੀ ਵਟ ਨਹੀਂ ਦੇਖਿਆ। ਸਤਿ ਸੰਗਤ ਜੀ, ਜਿਸ ਤਰ੍ਹਾਂ ਦੱਸਿਆ ਗਿਆ ਨਾ ਕਿ ਉਹਨਾਂ ਦਾ ਕੋਈ ਪੁਲਿਸ ਮੁਕਾਬਲਾ ਨਹੀਂ ਹੋਇਆ, ਉਹਨਾਂ ਨੂੰ ਫੜ ਕੇ ਸ਼ਹੀਦ ਕੀਤਾ ਗਿਆ। ਤੇ ਸਤਿ ਸੰਗਤ ਜੀ, ਉਹ ਤੇ ਅੱਜ ਵੀ ਜਿੰਦੇ ਨੇ, ਲੇਕਿਨ ਜਿਹਨਾਂ ਨੇ ਸ਼ਹੀਦ ਕੀਤਾ ਉਹ ਕਿੱਥੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਨੇ। ਸੋ ਮੇਰਾ ਅਰਦਾਸ ਕਰਦਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਕਿ ਸੱਚੇ ਪਾਤਸ਼ਾਹ ਉਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੀ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਚੜ੍ਹਦੀ ਕਲਾ ਕਰੀ। ਮੈਂ ਆਪਣੇ ਵੱਲੋਂ ਇਸ ਲੰਗਰ ਦੀ ਸੂਰ ਸਾਹਿਬ ਸਿੰਘ ਵੱਲੋਂ ਵੀ ਛੋਟੇ ਪੁਰ ਸਾਹਿਬ ਦਾ, ਸਰਦਾਰ ਹਜੂਰ ਸਿੰਘ ਜੀ, ਸਾਰੀ ਹੀ ਸੰਗਤ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਸਾਰਿਆਂ ਦਾ ਹੀ ਦਰਜਾ ਬਦਰਜਾ ਧੰਨਵਾਦ ਕੀਤਾ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹਨਾਂ ਨੇ ਬਲ ਤੇ ਉਦਮ ਬਖਸ਼ਿਆ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਸਫਲ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੀਤ ਪੱਤਰਕਾਰ ਅਸ਼ੋਕ ਸ਼ਰਮਾ, ਉਹ ਕਈ ਮੇਰੇ ਵੀਰ ਪੱਤਰਕਾਰ ਦੂਰੋਂ ਨੇੜੇ ਆਏ ਰਿਸ਼ਤੇਦਾਰ, ਭੈਣ ਭਰਾ ਔਰ ਪੁਲਿਸ ਅਧਿਕਾਰੀ ਛੋਟੇ ਪੁਰ ਸਾਹਿਬ, ਵੱਖ ਵੱਖ ਏਰੀਏ ਵਿੱਚੋਂ ਜੋ ਵੀ ਸੰਬੰਧੀ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਛੋਟੀ ਜੀ ਪਾਵਰ ਨਹੀਂ, ਉਹ ਬਹੁਤ ਕਰਨੀ ਵਾਲੀ ਮਾਤਾ ਸੀ, ਇਹਦੀ ਕੋਈ ਕੁਰਬਾਨੀ ਕੋਈ ਦੱਸਿਆ, ਕੋਈ ਕਰਕੇ ਦੱਸੇ ਕੁਰਬਾਨੀ, ਸਭ ਤੋਂ ਉੱਚੀ ਕੁਰਬਾਨੀ। ਦੂਜਾ ਵਚਨ ਮੇਰਾ ਇਹ, ਸਪੀਕਰ ਕਿਉਂ ਬੰਦ ਹੋਇਆ ਸੀ, ਕਿਉਂ ਸਪੀਕਰ ਬੰਦ ਹੋਇਆ ਸੀ ਮੈਨੂੰ ਦੱਸੋ। ਇਸ ਸਾਰੇ ਗੁਰੂ ਦੇ ਸਿੱਖ ਨੇ ਕੱਲੂ ਘਰਾ ਸਾਹਿਬ, ਅਸੀਂ ਆਪਣੀ ਅੱਖਾਂ ਨਾਲ ਸਭ ਕੁਝ ਵੇਖਿਆ ਕੱਲੂ ਘਰਾ ਸਾਹਿਬ, ਇਹ ਮਾਸਟਰ ਜੋਰ ਸਿੰਘ ਨੇ ਸੇਵਾ ਕੀਤੀ, ਕੋਈ ਉੱਠ ਕੇ ਦੱਸਿਆ ਤੁਹਾਨੂੰ ਕਹਿੰਦਾ ਸੇਵਾ ਕੀਤੀ ਆ। ਸਕਤ ਕਾਲ ਨਾਨਕ ਤੇ ਮੁਖ ਉਜਲੇ,
ਕਿਰਤੀ ਛੁੱਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਭਗਵਤੀ ਜੀ ਸਹਾਇ ਵਾਹ ਸ੍ਰੀ ਭਗਵਤੀ ਪਾਤਸ਼ਾਹੀ ਦਾ ਸਵੀ ਪ੍ਰਥਮ ਭਗਵਤੀ ਸਿਮਰਗਾ ਗੁਰੂ ਨਾਨਕ ਰਹੇ ਧਿਆਏ ਬਿਰੰਗਤ ਗੁਰਤੇ ਅਮਰਦਾਸ ਰਾਮ ਦਾਸ ਹੋਏ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰ ਰਾਇ ਤੇ ਹਰ ਕ੍ਰਿਸ਼ਨ ਜੀ ਧਿਆਈ ਹੈ ਸਭ ਦੁੱਖ ਜਾਏ ਤੇ ਅਗਵਾਦਰ ਸਿਮਰਿਆ ਘਰ ਨੋਨ ਦਿਆਵੇ ਘਾਏ ਸਭ ਥਾਈ ਹੁਣਾ ਜੀ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੁਣਾ ਜੀ ਸਹਾਇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜਿਹਾ ਜੀ ਲਿਖਿਆ ਇਹ ਹੁਕਮ ਕਮਾਏ ਕੱਲਿਆ ਬਿਨਾਨਕਾ ਸੱਦੇ ਉੱਠੀ ਜਾਇ ਮਹਾਕ ਅਨੁਸਾਰ ਮਾਤਾ ਸੁਰਿੰਦਰ ਕੌਰ ਜੀ ਜੋ ਖੁਸ਼ ਦਿਨਾਂ ਤੋਂ ਆਪ ਦੇ ਹੁਕਮ ਅਨੁਸਾਰ ਅਕਾਲ ਚਲਾਣੇ ਕਰ ਗਏ ਸੀ ਸਤਿਗੁਰ ਪਾਤਸ਼ਾਹ ਜੀ ਸਮੂਹ ਪਰਿਵਾਰ ਮਿਲ ਕਰਕੇ ਜੋ ਪਰਸੋਂ ਦੇ ਰੋਜ਼ ਤੋਂ ਆਪਣੇ ਗ੍ਰਹਿ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ ਸੀ ਆਪ ਦੇ ਪਾਠ ਪਵਿੱਤਰ ਦਰ ਤੇ ਹਾਜ਼ਰ ਹੋ ਕੇ ਸਤਿਗੁਰ ਪਾਤਸ਼ਾਹ ਜੀ ਕਲ ਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ ਆਪ ਕਰੇ ਸਗਲੇ ਫੁੱਲ ਤਾਰੇ ਹਰ ਦਰਗਹਿ ਪਤ ਸਿਉ ਜਾਏਂਦਾ ਵਿਛੜੀ ਰੋਜ਼ ਵਿਦ ਸਤਿਗੁਰ ਪਾਤਸ਼ਾਹ ਜੀ ਕੀਰਤਨ ਕਥਾ ਹੋਰ ਵਿਚਾਰਾਂ ਹੋਈਆਂ ਨੇ ਸਤਿਗੁਰ ਪਾਤਸ਼ਾਹ ਜੀ ਇਹ ਸੰਧਾਜਣੀਆਂ ਵਿਛੜੀ ਰੋ ਨੂੰ ਪ੍ਰਾਪਤ ਕਰਾਉਣੀਆਂ ਦਿਓ ਸੱਜਣ ਵਿਛੜੀਆਂ ਜੋ ਹੋਵੇ ਸਹਿਬ ਸੋ ਮੇਰ ਵਿਛੜੀ ਨੂੰ ਆਪਣੇ ਚਰਨਾਂ ਵਿਨਵਾਸ ਬਖਸ਼ਣਾ ਇੰਡੀਆ ਜੂਨਾ ਜਮ ਚੋਣਾ ਪਿਛੇ ਪਰਿਵਾਰ ਸੁਖ ਸ਼ਾਂਤੀ ਮੇਲ ਮਿਲਾਪ ਚੜ੍ਹਦੀ ਕਲਾ ਕਰਨੀ ਖਰਾਬ ਸ਼ਾਦੀਆਂ ਦੇ ਹਾਜ਼ਰ ਨੇ ਦਰ ਤੇ ਪ੍ਰਵਾਨ ਹੋਏ ਸੰਗਤਾਂ ਦੇ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ ਕਦਮ ਕਦਮ ਲੇਖੇ ਵਿੱਚ ਲਾਉਣੇ ਐਸ ਵੇਲੇ ਪਾਤਸ਼ਾਹ ਜੋ ਛੇ ਪੌੜੀ ਅਨੰਦ ਸਾਹਿਬ ਦੇ ਜਾਪ ਹੋਏ ਨੇ ਸਮਾਪਤੇ ਆ ਸਤਿਗੁਰ ਪਾਤਸ਼ਾਹ ਜੋ ਲੰਗਰ ਭੰਡਾਰੇ ਤਿਆਰ ਹੋਏ ਸੰਗਤਾਂ ਕਟੋਰ ਤੋਣੇ ਰਸਤਾਂ ਦਰੂਗਾਂ ਭੇਜ ਲਿਆ ਹੁਕਮਰਾਵ ਬਖਸ਼ੋ ਸੇਈ ਪਿਆਰੇ ਮੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਿਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾੜੇ ਸਰਬਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਲ
ਜਵਾਨ ਜੇ ਜੰਤਰ ਸਭ ਤਿਸ ਕਹਿ ਕੀਆ ਸੋਏ ਸੰਤ ਸਹਾਏ ਆਪਣੇ ਸੇਵਕ ਕੇ ਆਪ ਰੱਖੈ ਪੂਰਨ ਕਈ ਬੜਾਏ ਜੀ ਜੰਤਰ ਸਭ ਤਿਸ ਕਹਿ ਕੀਆ ਸੋਏ ਸੰਤ ਸਹਾਏ ਆਪਣੇ ਸੇਵਕ ਕੇ ਆਪੇ ਰੱਖੈ ਪੂਰਨ ਕਈ ਬੜਾਏ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰਾ ਪੂਰੀ ਸਭ ਰਾਖੇ ਹੋਏ ਸਰਬ ਦਿਆਲ ਰਹਾ ਅੰਜਨ ਨਾਨਕ ਨਾਮ ਧਿਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕਉ ਕੰਠ ਲਾਇ ਰੱਖੈ ਜਿਉ ਬਾਲਕ ਪਿਤ ਮਾਤਾ ਅਨਜਨ ਨਾਨਕ ਨਾਮ ਧਿਆਇ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕਉ ਕੰਠ ਲਾਇ ਰੱਖੈ ਜਿਉ ਬਾਲਕ ਪਿਤ ਮਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਨਾਮ ਵਾਹਿਗੁਰੂ ਸਤਿ ਨਾਮ ਵਾਹਿਗੁਰੂ ਸਤਿ